ਗੁਰਦਾਸਪੁਰ ਦੇ ਹਨੂਮਾਨ ਚੌਂਕ ਸਥਿਤ ਰੈਸਟੋਰੈਂਟ ਦੇ ਬਾਹਰੋਂ ਮੋਟਰਸਾਈਕਲ ਚੋਰੀ ਕਰਕੇ ਫਰਾਰ ਹੋਏ ਨੌਜਵਾਨ ਦਾ ਲੋਕਾਂ ਵੱਲੋਂ ਪਿੱਛਾ ਕੀਤੇ ਜਾਣ ਕਾਰਨ ਉਕਤ ਨੌਜਵਾਨ ਬੱਬਰੀ ਬਾਈਪਾਸ ਚੌਂਕ ਵਿੱਚ ਇੱਕ ਟਰੱਕ ਨਾਲ ਟਕਰਾਇਆ ਹੋਇਆ ਜ਼ਖਮੀ। ਨੈਸ਼ਨਲ ਹਾਈਵੇ ਹੋਇਆ ਜਾਮ ਅਤੇ ਪੁਲਿਸ ਨੇ ਨੌਜਵਾਨ ਨੂੰ ਪਹੁੰਚਾਇਆ ਸਿਵਲ ਹਸਪਤਾਲ। SHO ਨੇ ਮੌਕੇ 'ਤੇ ਪਹੁੰਚ ਕੇ ਜਾਮ ਨੂੰ ਖੁਲਵਾਇਆ। ਜਾਣਕਾਰੀ ਦਿੰਦੇ ਪ੍ਰਦੀਪ ਕੁਮਾਰ ਨਾਮ ਦੇ ਵਿਅਕਤੀ ਨੇ ਦੱਸਿਆ ਕਿ ਉਹ ਹਨੂਮਾਨ ਚੌਂਕ ਨੇੜੇ ਇੱਕ ਰੈਸਟੋਰੈਂਟ ਵਿੱਚ ਕੰਮ ਕਰਦਾ ਹੈ ਅਤੇ ਉਸਨੇ ਆਪਣਾ ਮੋਟਰਸਾਈਕਲ ਰੈਸਟੋਰੈਂਟ ਦੇ ਬਾਹਰ ਖੜ੍ਹਾ ਕੀਤਾ ਹੋਇਆ ਸੀ। ਇਸ ਦੌਰਾਨ ਇੱਕ ਨੌਜਵਾਨ ਉਸਦਾ ਮੋਟਰਸਾਈਕਲ ਚੋਰੀ ਕਰਕੇ ਫਰਾਰ ਹੋ ਗਿਆ। ਪ੍ਰਦੀਪ ਅਤੇ ਹੋਰ ਨੌਜਵਾਨਾਂ ਨੇ ਫਰਾਰ ਹੋਏ ਉਕਤ ਨੌਜਵਾਨ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ। ਇਸ ਦੌਰਾਨ ਉਹ ਨੌਜਵਾਨ ਬਟਾਲਾ ਰੋਡ ਵੱਲ ਨੂੰ ਭੱਜ ਗਿਆ। ਜਦੋਂ ਉਸ ਨੂੰ ਪਤਾ ਲੱਗਾ ਕਿ ਉਸਦੇ ਮਗਰ ਲੋਕ ਪਏ ਹੋਏ ਹਨ ਤਾਂ ਉਹ ਬੱਬਰੀ ਬਾਈਪਾਸ ਚੌਂਕ ਵਿੱਚ ਸੜਕ ਪਾਰ ਕਰਨ ਮੌਕੇ ਇੱਕ ਟਰੱਕ ਵਿੱਚ ਜਾ ਟਕਰਾਇਆ। ਇਸ ਕਾਰਨ ਉਕਤ ਨੌਜਵਾਨ ਜ਼ਖਮੀ ਹੋ ਗਿਆ ਅਤੇ ਪਿੱਛੇ ਆ ਰਹੇ ਨੌਜਵਾਨਾਂ ਨੇ ਉਸਨੂੰ ਕਾਬੂ ਕਰ ਲਿਆ। ਇਸ ਦੌਰਾਨ ਥਾਣਾ ਮੁਖੀ ਅਮਨਦੀਪ ਸਿੰਘ ਵੀ ਫੋਰਸ ਸਮੇਤ ਮੌਕੇ 'ਤੇ ਪਹੁੰਚ ਗਏ, ਜਿਨ੍ਹਾਂ ਨੇ ਇਸ ਨੌਜਵਾਨ ਨੂੰ ਇਲਾਜ ਲਈ ਹਸਪਤਾਲ ਪਹੁੰਚਾਇਆ। ਥਾਣਾ ਮੁਖੀ ਨੇ ਦੱਸਿਆ ਕਿ CCTV ਕੈਮਰੇ ਦੀ ਫੁਟੇਜ ਅਤੇ ਹੋਰ ਸਬੂਤਾਂ ਦੇ ਆਧਾਰ 'ਤੇ ਪਤਾ ਲਗਾਇਆ ਜਾਵੇਗਾ ਕਿ ਮਾਮਲੇ ਦੀ ਸੱਚਾਈ ਕੀ ਹੈ। ਉਹਨਾਂ ਕਿਹਾ ਕਿ ਫਿਲਹਾਲ ਆਵਾਜਾਈ ਬਹਾਲ ਕਰ ਦਿੱਤੀ ਗਈ ਹੈ ਅਤੇ ਨੌਜਵਾਨ ਦਾ ਇਲਾਜ ਕਰਾਇਆ ਜਾ ਰਿਹਾ ਹੈ। ਨਹੀਂ, ਮੈਂ ਵੀਡੀਓ ਬਣਾ ਲਿਆ। ਸਾਰਾ ਮਾਮਲਾ ਇਹ ਵੀ ਉੱਧਰੋਂ ਸ਼ਹਿਰ ਵਾਲੀ ਸਾਈਡ ਤੋਂ ਮੁੰਡੇ ਤੇਜ਼ ਆ ਰਹੇ ਸੀ ਮੋਟਰਸਾਈਕਲ 'ਤੇ, ਚਾਰ ਪੰਜ ਜਣੇ ਵੱਖਰੇ ਵੱਖਰੇ ਮੋਟਰਸਾਈਕਲਾਂ 'ਤੇ, ਅਤੇ ਇੱਕ ਮੋਟਰਸਾਈਕਲ ਇੱਧਰੋਂ ਟਰੱਕ 'ਚ ਆਉਂਦੇ 'ਚ ਵੱਜ ਗਿਆ ਅਤੇ ਉਹ ਮੁੰਡੇ ਦੇ ਸੱਟ ਲੱਗੀ ਆ ਅਤੇ ਉਹਨੂੰ ਹੋਸਪਿਟਲ ਐਡਮਿਟ ਕਰਾਇਆ ਗਿਆ ਵਾ। ਅਤੇ ਉਸ ਸੰਬੰਧੀ ਇੱਥੇ ਜਦੋਂ ਰਸ਼ ਜ਼ਿਆਦਾ ਹੋਣ ਕਰਕੇ ਟ੍ਰੈਫਿਕ ਜਾਮ ਹੋ ਗਈ ਸੀ ਅਤੇ ਹੁਣ ਟ੍ਰੈਫਿਕ ਬਹਾਲ ਕਰਤੀ ਗਈ ਆ, ਉਹਨੂੰ ਹਸਪਤਾਲ ਕਰਾਤਾ ਵਾ ਐਡਮਿਟ। ਅਤੇ ਬਾਕੀ ਪੁੱਛਗਿੱਛ ਕਰ ਰਹੇ ਹਾਂ ਵੀ ਕੀ ਮੈਟਰ ਸੀ, ਕਿਉਂ ਨਹੀਂ ਤੇਜ਼ ਆ ਰਿਹਾ ਇਹ ਪਿੱਛੋਂ। ਹਾਂ, ਉਹ ਪਤਾ ਕਰ ਰਹੇ ਹਾਂ ਹੁਣ। ਜਦੋਂ ਅਸੀਂ ਆਏ ਹਾਂ ਉਦੋਂ ਇੱਥੇ ਲੰਮੇ ਪਿਆ ਸੀ, ਸੱਟ ਲੱਗੀ ਸੀ, ਉੱਨੀ ਦੇਰ ਨੂੰ ਉੱਥੋਂ ਸਾਰੇ ਚਲ ਚੁਲ ਗਏ ਆ। ਬਾਕੀ ਵੀਡੀਓ ਬਣੀ ਆ ਮੌਕੇ 'ਤੇ, ਜਿਹੜੇ ਹੋਣਗੇ ਉਹਨਾਂ ਦੀ ਵੈਰੀਫਾਈ ਕਰਕੇ ਉਹਨਾਂ ਨੂੰ ਪੁੱਛ ਲਾਂਗੇ ਵੀ ਤੁਸੀਂ ਕਿਉਂ ਆ ਰਹੇ ਸੀ ਇਹਦੇ ਮਗਰ, ਕੋਈ ਲੜਾਈ ਝਗੜਾ ਸੀ, ਕੋਈ ਚੋਰੀ ਦਾ ਮੈਟਰ ਸੀ, ਕੋਈ ਕੀ ਮੈਟਰ ਕੀ ਸੀ ਇਹ ਪਤਾ ਕਰ ਲਾਂਗੇ। ਹਾਂ, ਉਹ ਹਲੇ ਵੈਰੀਫਾਈ ਕਰ ਰਹੇ ਆ ਨਾ, ਹੁਣ ਉਹਨੂੰ ਕੋਈ ਆਉਂਦੀ ਸੁਰਤ ਫਿਰ ਉਹ ਡਾਕਟਰ ਸਾਹਿਬ ਤੋਂ ਉਹਦਾ ਕਰਕੇ ਪਤਾ ਵੀ ਉਹਨੂੰ, ਫਿਰ ਉਹਦਾ ਐਡਰੈਸ ਵਗੈਰਾ ਵੈਰੀਫਾਈ ਕਰਕੇ ਮੋਟਰਸਾਈਕਲ ਦਾ ਨੰਬਰ ਵਗੈਰਾ ਵੈਰੀਫਾਈ ਕਰਦੇ ਹਾਂ ਅਤੇ ਫਿਰ ਉਸ ਮੁਤਾਬਕ ਵੇਖਦੇ ਹਾਂ। ਇਹ ਟਰੱਕ 'ਚ ਵੱਜਿਆ, ਇਹ ਪਲਟੀਨਾ। ਹਾਂਜੀ, ਆਵਾਜਾਈ ਬਹਾਲ ਕਰਾਂਗੇ।